मंत्री साहब के जिहड़ा हुक्मां दे अनुसार उहदे च पिछले दो हफ्तियां दे विच पंजाब दे विच टोटल जिहड़ियां एफ आई आर दर्ज हुई ने 406 एफ आई आर दर्ज हुई हैं एंड उहदे च 513 अक्यूज जिहड़े अरैसट होए हैं। इहदे विचों जिहड़ियां कमर्शियल क्वांटिटी दी एफ आई आर ने वह 42 एफ आई आर दर्ज हुई हैं और 61 जिहड़े आ 61 जिहड़े आ वड्डे समगलर जिहड़े अरैसट होए। मीडियम क्वांटिटी दियां 320 एंड स्मॉल क्वांटिटी दियां जिहड़ियां ने 43 एफ आई आर दर्ज हुई हैं। टोटल एफ आई आर दे विच सब तो वध एफ आई आर जिहड़ियां लुधियाणा कमिश्नरेट दे विच 30 दर्ज हुई हैं, फिरोजपुर दे विच 30 और अमृतसर कमिश्नरेट दे विच 29 एफ आई आर दर्ज हुई हैं। इस तरह कमर्शियल क्वांटिटी दियां जिहड़ियां एफ आई आर दर्ज हुई हैं उहदे च हुशियारपुर च 4, लुधियाणा कमिश्नरेट च 4, अमृतसर रूरल दे विच 4। रिकवरी जिहड़ी पिछले दो हफ्तों दे विच हुई है उहदे विच हैरोइन दी 42 किलो दी रिकवरी है, ओपीएम दी 17 किलो दी रिकवरी है, पॉपी हस्क दी 919 किलो दी रिकवरी है, गांजा 12 किलो दी रिकवरी है, नारकोटिक पाउडर जिहड़ा है मिसलीनियस वह 3 किलो दी रिकवरी है और टैबलेट्स ते मैडिकल जिहड़ियां पिल्स ने इंजैक्शन वगैरह दी वो 74,017 दी रिकवरी है। ड्रग मनी जिहड़ी है वह 14,80,320 रुपए जिहड़ी है ड्रग मनी दी रिकवरी हुई है और पीओज के खिलाफ जिस तरह NDPS एक्ट पीओज के खिलाफ जिहड़ा स्पैशल कैंपेन चल रहा पिछले दो हफ्तों के 46 जिहड़े ने पीओ NDPS एक्ट ते फड़े है। तो इस तरह हुण तक जिहड़े टोटल NDPS एक्ट के पीओ आ 429 पीओ फड़े जा चुके हैं और काफ़ी वड्डी मात्रा दे विच पिछले दो हफ्तों भी चंगी प्रोग्रेस हुई है, पर वीक के हिसाब से 23 के आसपास जिहड़े आ वह पीओ फड़े आ। इस संबंध में मानयोग सुप्रीम कोर्ट वालों भी हिदायतां ने कि ड्रग्स के जिहड़े पीओ ने NDPS एक्ट के जिहड़े पीओ ने उन्होंने उत्ते सब तो वध फोकस किया जाए और उहदे उत्ते लगातार जिहड़ा कैंपेन आ वो पंजाब पुलिस का जारी है। उसके उत्ते ड्रग मनी जिहड़ी पिछले दो हफ्तों की 14,80,000 रुपए जिहड़ी रिकवरी हुई है। नहीं उहदे विच फर्दर नहीं कोई डिवेलपमेंट उहदे विच गुरदासपुर दे विच दो बंदे फड़े गए सीगे, मेन उही सीगे जिहड़े इस एरिए दे विच उन्होंने ही सप्लाई करनी सी, उह दो बंदिआं ने ही। होर तुहाडा कोई सवाल होवे जी किसे इशू नूं लै के? ਉਹਦਾ ਦੇਖਣਾ ਪਏਗਾ। ਦੇਖੋ ਇਹ ਜਿਹੜੀਆਂ ਪੰਜਾਬ ਸਰਕਾਰ ਵੱਲੋਂ ਨਵੀਆਂ ਹਦਾਇਤਾਂ ਕੁਛ ਜਾਰੀ ਕੀਤੀਆਂ ਗਈਆਂ ਨੇ ਉਹ ਕੱਲ੍ਹ ਦਾ ਮੀਡੀਆ ਦੇ ਵਿੱਚ ਆਪਾਂ ਦੇਖਿਆ ਵੀ ਆ। ਇੱਕ ਤਾਂ ਉਹਦੇ ਵਿੱਚ ਇਹ ਹੈਗਾ ਕਿ ਜਿੰਨੇ ਵੀ ਆਮ ਲਾਇਸੈਂਸਿਸ ਇਸ਼ੂ ਹੋਏ ਹੁਣ ਤੱਕ ਉਹਨਾਂ ਦਾ ਜਿਹੜਾ ਇਹ 3 ਮਹੀਨੇ ਦੇ ਅੰਦਰ ਅੰਦਰ ਸਾਰੇ ਲਾਇਸੈਂਸਿਸ ਦਾ ਇੱਕ ਵਾਰੀ ਰਿਵਿਊ ਕੀਤਾ ਜਾਵੇ, ਉਹਦੇ 'ਚ ਦੇਖਿਆ ਜਾਵੇ ਕਿ ਜੇ ਕਿਸੇ ਗਲਤ ਅਨਸਰ ਨੂੰ ਜਾਰੀ ਹੋਇਆ ਤਾਂ ਉਹਨੂੰ ਐਜ਼ ਪਰ ਰੂਲਸ ਜਿਹੜਾ ਉਹਨੂੰ ਸਸਪੈਂਡ ਜਾਂ ਰਿਵੋਕ ਕੀਤਾ ਜਾਵੇ। ਸੋ ਇਹਦੇ 'ਚ ਮੈਂ ਦੱਸਣਾ ਚਾਹੂੰਗਾ ਕਿ ਆਮ ਜੈਕਟ ਦੇ ਵਿੱਚ ਆਲਰੇਡੀ ਪ੍ਰੋਵੀਜ਼ਨਸ ਹੈਗੀਆਂ ਹੈ, ਸੈਕਸ਼ਨ 17 ਦੇ ਵਿੱਚ ਪ੍ਰੋਵੀਜ਼ਨਸ ਆ ਜਿਹਦੇ ਵਿੱਚ ਆਪਾਂ ਲਾਇਸੈਂਸ ਜਿਹੜਾ ਉਹ ਰਿਵੋਕ ਜਾਂ ਸਸਪੈਂਡ ਕਰ ਸਕਦੇ ਹਾਂ। ਉਹਦੇ ਵਿੱਚ ਕੁਛ ਕੰਡੀਸ਼ਨਸ ਦਿੱਤੀਆਂ ਹੋਈਆਂ, ਸੋ ਉਹ ਕੰਡੀਸ਼ਨਸ ਦੇ ਮੱਦੇਨਜ਼ਰ ਜਿਹੜੀਆਂ ਹਦਾਇਤਾਂ ਦਿੱਤੀਆਂ ਗਈਆਂ। ਇਸੇ ਤਰ੍ਹਾਂ ਹੀ ਜਿਹੜਾ ਹਥਿਆਰ ਨੇ ਉਹਨਾਂ ਦਾ ਪਬਲਿਕ ਡਿਸਪਲੇ ਜਿਹੜਾ ਹੈ, ਜਨਤਕ ਜਿਹੜਾ ਪ੍ਰਦਰਸ਼ਨ ਆ ਉਹਦੇ ਉੱਤੇ ਪੂਰਨ ਤੌਰ 'ਤੇ ਪਾਬੰਦੀ ਲਗਾਈ ਜਾਵੇ, ਸੋਸ਼ਲ ਮੀਡੀਆ ਦੇ ਉੱਤੇ ਵੀ ਲਾਗੂ ਹੋਵੇ ਜਿਹੜੀਆਂ ਹਦਾਇਤਾਂ ਨੇ। ਉਸ ਤੋਂ ਇਲਾਵਾ ਜਿਹੜੇ ਇਹੋ ਜਿਹੇ ਗੀਤ ਆ ਜਿਹੜੇ ਹਥਿਆਰਾਂ ਦੀ ਜਾਂ ਹਿੰਸਾ ਦੀ ਵਡਿਆਈ ਕਰਦੇ ਆ ਉਹਨਾਂ ਗੀਤਾਂ ਦੇ ਉੱਤੇ ਵੀ ਪਾਬੰਦੀ ਲਾਈ ਜਾਵੇ। ਫਿਰ ਜਨਤਕ ਇਕੱਠ ਜਿੱਦਾਂ ਧਾਰਮਿਕ ਸਮਾਗਮ ਆ, ਕੋਈ ਵਿਆਹ ਪਾਰਟੀਆਂ ਹੈ, ਕੋਈ ਹੋਰ ਇਹੋ ਜਿਹੇ ਸਮਾਗਮ ਆ, ਉੱਥੇ ਵੀ ਹਥਿਆਰ ਲਿਜਾਣ ਦੇ ਉੱਤੇ ਪੂਰਨ ਤੌਰ 'ਤੇ ਜਿਹੜੀ ਹੈ ਪਾਬੰਦੀ ਲਗਾਉਣ ਦੀਆਂ ਹਦਾਇਤਾਂ ਦਿੱਤੀਆਂ ਗਈਆਂ। ਇਸੇ ਤਰ੍ਹਾਂ ਜਿਹੜੀ ਅਚਨਚੇਤ ਜਿਹੜੀ ਸਰਪ੍ਰਾਈਜ਼ ਚੈਕਿੰਗ ਆ ਜਿਹੜੀ ਕਿ ਅੱਗੇ ਵੀ ਪੰਜਾਬ ਪੁਲਿਸ ਵੱਲੋਂ ਚੱਲਦੀ ਰਹਿੰਦੀ ਆ, ਉਹਨੂੰ ਹੋਰ ਜਿਹੜਾ ਅਗਰੈਸਿਵ ਕਰਨ ਦੀ ਜ਼ਰੂਰਤ ਆ, ਜਿਹੜੀਆਂ ਹਦਾਇਤਾਂ ਜਿਹੜੀਆਂ ਸਰਕਾਰ ਵੱਲੋਂ ਜਾਰੀ ਕੀਤੀਆਂ ਗਈਆਂ। ਸਿਮੀਲਰਲੀ ਜਿਹੜੀਆਂ ਹੇਟ ਸਪੀਚਿਜ਼ ਆ ਜਿਹਦੇ ਵਿੱਚ ਮਾਨਯੋਗ ਸੁਪਰੀਮ ਕੋਰਟ ਦੀਆਂ ਵੀ ਹਦਾਇਤਾਂ ਆਈਆਂ ਪਿੱਛੇ, ਹੇਟ ਸਪੀਚਿਜ਼ ਦੇ ਉੱਤੇ ਵੀ ਜਿੱਥੇ ਕੋਈ ਹੇਟ ਸਪੀਚ ਦੀ ਗੱਲ ਆਉਂਦੀ ਆ ਉੱਥੇ ਕਾਨੂੰਨ ਦੇ ਅਨੁਸਾਰ ਜੋ ਕਾਰਵਾਈ ਬੰਦੀ ਕੀਤੀ ਜਾਵੇ। ਇਹ ਜਿਹੜੀਆਂ ਹਦਾਇਤਾਂ ਵਾ ਇਹਦੇ ਵਿੱਚ ਫਰਦਰ ਆਰਡਰ ਇਸ਼ੂ ਹੋਣਗੇ ਜਿੱਥੇ ਰੈਵੀਨਿਊ ਪੁਲਿਸ ਡਿਸਟ੍ਰਿਕਟ ਨੇ ਉੱਥੇ ਡਿਪਟੀ ਕਮਿਸ਼ਨਰ ਵੱਲੋਂ 144 ਆਰਡਰ ਇਸ਼ੂ ਹੋਣਗੇ, ਜਿੱਥੇ ਕਮਿਸ਼ਨਰੇਟ ਨੇ ਉੱਥੇ ਕਮਿਸ਼ਨਰਸ ਦੇ ਵੱਲੋਂ 144 ਦੇ ਆਰਡਰ ਇਸ਼ੂ ਹੋਣਗੇ ਬਕਾਇਦਾ। ਸੋ ਇਹ ਇੱਕ ਹਦਾਇਤਾਂ ਸਰਕਾਰ ਵੱਲੋਂ ਦਿੱਤੀਆਂ ਗਈਆਂ, ਇਹਨਾਂ ਨੂੰ ਫਰਦਰ
एज पर रूल 144 के तहत ऑर्डर करके जारी करके इन्होंने इंप्लीमेंट किया। नहीं हूँ इन्होंने उस चीज़ को आप रीट्रेट किया है कि एक बार डिप्टी कमिश्नर वालों एक बार 144 के ऑर्डर हो जाएंगे, फिर इन हदायतों के मद्देनज़र जोड़े यह जे गाने है वो उत्ते जो देखो लॉ के दे मुताबिक कार्रवाई होनी है, जिहड़ियां हदायतां होंदियां एक तरह दियां हुंदा कि इस चीज़ के उत्ते अमल किया जाए। सो वो हुण शुरू होएगा अमल करना फर्दर। ये बात तो हो गई लाइसेंस जो जा रहे हैं, जो गैर लाइसेंस के हैं, जो अवैध हैं, 2 लाख से ज़्यादा भी जी 2 लाख से ज़्यादा अवैध हैं क्या पंजाब में, जो उनको रोकने के लिए क्या किया? नहीं वो दे वास्ते जिहड़े आपां सरप्राइज चैकिंग की आपां गल की है कि अचनचेत चैकिंग की जाए, उहदे विच अचनचेत चैकिंग कई तरह की चैकिंग आती है, जिदा नाकाबंदी करके आप रोड मूवमेंट के उत्ते जो उस तो चैकिंग करते हैं, फिर स्पैशल कैंपेन्स स्पैशल जिहड़े सर्च ऑपरेशन चलाए जाने अलग अलग एरियाज़ दे विच, और इहदे विच जिहड़ियां साडियां स्पैशलाइज्ड एजेंसीज़ ने जिदा इंटरनल सिक्योरिटी आ काउंटर इंटैलीजेंस आ उन्हां दा भी बड़ा वड्डा योगदान आ, वह भी इस चीज़ के उत्ते लगे हुए आ, क्योंकि दो पक्ष आ गए ना, एक दा लाइसेंस्ड वैपन आ, लाइसेंस्ड वैपन का मिसयूज़ रोकण के उत्ते हदायतां है कि उहदा मिसयूज़ ना किया जाए, दूसरा हैगा कि जिहड़े अनलाइसेंस्ड ते अनऑथराइज्ड वैपन्स आ उहदे उत्ते तां ऑलरेडी लॉ हैगा ही है, उहदे उत्ते तां सख्ती कीती जा रही है। अजे भी जिहड़ा साइबर सेल है की कर रहे, क्योंकि जिहड़े सोशल मीडिया ते राठी जी हुण इसे करके हदायतां स्पैसीफिक हदायतां जारी कीतियां है, हुण उस ते भी काम करना शुरू करांगे अगे फर्दर, क्योंकि हुण तक कोई स्पैसीफिक इंस्ट्रक्शन नहीं सीगियां, हुण इहदे बारे च स्पैसीफिक हदायतां दित्तियां है। 144 दे ऑर्डर दा इही हुंदा है कि उहनूं इक मानता मिल जांदी है कि भी जिहड़ा भी बंदा उहदी वायोलेशन करेगा उहदे खिलाफ 188 दे तहत भी कार्रवाई कीती जा सकदी है, बाकी जिहड़ा लॉ लागू हुंदा उहदे ते उह तां है ही आ, ਜਿਹੜੇ ਜਿਹੜੇ ਐਕਟ ਜਿਹੜੇ ਜਿਹੜੇ ਸੈਕਸ਼ਨਸ ਲਾਗੂ ਹੁੰਦੇ ਆ ਉਹ ਤਾਂ ਹੈ ਹੀ ਆ, ਪਰ ਜੇ ਕੋਈ ਇਹਦੀ ਵਾਇਲੇਸ਼ਨ ਕਰੇਗਾ ਨਾਲ 188 IPC ਵੀ ਲੱਗਦੀ ਉਹਦੇ ਉੱਤੇ। ਸੋ ਕਈ ਜਗ੍ਹਾ ਦੇ ਉੱਤੇ ਐਸ ਸੱਚ ਲਾਅ ਦੇ ਵਿੱਚ ਪ੍ਰੋਵੀਜ਼ਨ ਨਹੀਂ ਲੱਭਦੀ, ਪਰ ਜਦੋਂ ਸਪੈਸੀਫਿਕ ਹਦਾਇਤਾਂ ਡਿਪਟੀ ਕਮਿਸ਼ਨਰਸ ਵੱਲੋਂ ਔਰ ਕਮਿਸ਼ਨਰਸ ਵੱਲੋਂ ਜਾਰੀ ਹੋ ਜਾਣਗੀਆਂ ਉਸ ਦੇ ਉੱਤੇ ਇੱਕ ਸਪੈਸੀਫਿਕ ਸੈਕਸ਼ਨ ਵੀ ਇਨਵੋਕ ਹੋਣਾ ਸ਼ੁਰੂ ਹੋ ਜਾਏਗਾ। ਨਹੀਂ ਉਹਦੇ ਵਿੱਚ ਰਾਠੀ ਜੀ ਪੁਲਿਸ ਬਹੁਤ ਸਾਰੇ ਲੋਕਾਂ ਨੂੰ ਬੁਲਾ ਰਹੀ ਆ, ਕਿਉਂਕਿ ਉਹਦੇ 'ਚ ਕਈ ਪਹਿਲੂ ਨੇ, ਕਈ ਥਾਵਾਂ ਤੋਂ ਉਹਨਾਂ ਨੂੰ ਲੌਜਿਸਟਿਕ ਸਪੋਰਟ ਮਿਲੀ, ਕਈ ਥਾਵਾਂ 'ਤੇ ਡਾਊਟ ਆ ਕਿ ਉਹਨਾਂ ਨੂੰ ਹਾਰਬਰ ਕਰਾਇਆ ਕਿਸੇ ਨੇ, ਸੋ ਅਜੇ ਕਿਸੇ ਦਾ ਸਪੈਸੀਫਿਕ ਰੋਲ ਬਾਰੇ ਨਹੀਂ ਕਿਹਾ ਜਾ ਸਕਦਾ, ਬਟ ਬਹੁਤ ਸਾਰੇ ਲੋਕਾਂ ਨੂੰ ਬੁਲਾ ਰਹੀ ਆ, ਹੋ ਸਕਦਾ ਉਹਦੇ ਵਿੱਚ ਕੋਈ ਸਬ ਇੰਸਪੈਕਟਰ ਦਾ ਬੇਟਾ ਵੀ ਹੋਵੇ ਜਿਹਨੂੰ ਪੁਲਿਸ ਬੁਲਾ ਰਹੀ ਵੈਰੀਫਾਈ ਕਰਨ ਵਾਸਤੇ, ਜੇ ਕਿਸੇ ਦੀ ਸ਼ਮੂਲੀਅਤ ਪਾਈ ਜਾਏਗੀ ਉਹ ਕਿਹਦਾ ਮਰਜ਼ੀ ਬੇਟਾ ਹੋਵੇ ਜਿਹੜਾ ਮਰਜ਼ੀ ਬੰਦਾ ਹੋਵੇ ਉਹਦੇ ਖਿਲਾਫ ਜੋ ਲੀਗਲ ਕਾਰਵਾਈ ਉਹਦੇ ਵਿੱਚ ਹੋਏਗੀ। ਹੇਟ ਸਪੀਚ ਤੁਸੀਂ ਗੱਲ ਕੀਤੀ, ਹੇਟ ਸਪੀਚ ਪਹਿਲਾਂ ਕਰਕੇ ਤੇ ਕਾਫੀ ਲੋਕਾਂ ਨੇ ਗਨਮੈਨ ਵੀ ਲਿਸਟੇ ਹੋਏ ਸੀ ਕਿ ਉਹ ਵਿਦਰੋਅ ਵੀ ਹੋ ਸਕਦੀ। ਨਹੀਂ ਦੇਖੋ ਉਹ ਚੀਜ਼ ਜਿਹੜੀ ਸਿਕਿਉਰਿਟੀ ਇੱਕ ਅਲੱਗ ਪਾਰਟ ਹੈ ਸਟਾਫ ਸਭ, ਸਿਕਿਉਰਿਟੀ ਦੀ ਰਿਵਿਊ ਤਾਂ ਆਲਰੇਡੀ ਚੱਲ ਹੀ ਰਿਹਾ ਵਾ ਕਿ ਕਿਹਨਾਂ ਨੂੰ ਜ਼ਰੂਰਤ ਹੈ ਕਿਹਨਾਂ ਨੂੰ ਨਹੀਂ ਜ਼ਰੂਰਤ, ਕਈ ਬੰਦੇ ਇਹੋ ਜਿਹੇ ਹੋਣਗੇ ਜਿਹਨਾਂ ਨੂੰ ਜ਼ਰੂਰਤ ਹੋਏਗੀ, ਸੋ ਜਿਹੜਾ ਕਾਨੂੰਨ ਦੀ ਵਾਇਲੇਸ਼ਨ ਕਰੇਗਾ ਉਹਦੇ ਖਿਲਾਫ ਜੋ ਕਾਰਵਾਈ ਬਣਦੀ ਹੈ ਉਹ ਤਾਂ ਹੋਏਗੀ ਹੋਏਗੀ। ਸਿਕਿਉਰਿਟੀ ਵਾਲਾ ਪਾਰਟ ਜਿਹੜਾ ਅਲੱਗ ਪਾਰਟ ਆ, ਸਿਕਿਉਰਿਟੀ ਹਰ ਇੱਕ ਦੀ ਇਨਸ਼ੋਰ ਕਰਨਾ ਸਟੇਟ ਗੌਰਮੈਂਟ ਦੀ ਸਟੇਟ ਪੁਲਿਸ ਦੀ ਜ਼ਿੰਮੇਵਾਰੀ ਆ, ਸੋ ਬਟ ਜੇ ਕੋਈ ਹੇਟ ਸਪੀਚ ਦੇ ਵਿੱਚ ਇੰਡਲਜ ਹੋਏਗਾ ਉਹਦੇ ਖਿਲਾਫ ਜੋ ਲਾਅ ਦੇ ਮੁਤਾਬਕ ਕਾਰਵਾਈ ਕੀਤੀ ਜਾਏਗੀ। ਸਰ ਜੋ ਨਿਆ ਨੋਟੀਫਿਕੇਸ਼ਨ ਹੋਇਆ ਉਸਨੇ ਰੋਕ ਲਗਾ ਦਿੱਤੀ ਗਈ ਹੈ, ਮੈਂ ਨਹੀਂ ਨਹੀਂ ਉਹਦੇ ਵਿੱਚ ਰੋਕ ਨਹੀਂ ਲਗਾਈ ਜੀ, ਉਹਦੇ ਵਿੱਚ ਇਹ ਕਿਹਾ ਹੈ ਕਿ ਉਹਨੂੰ ਪ੍ਰੋਪਰ ਐਨਾਲਾਈਜ਼ ਕਰਕੇ ਦਿੱਤਾ ਜਾਵੇ, ਜਿੱਦਾਂ ਹੁਣ ਹੱਥਿਆ ਜਿਹੜੇ ਵੈਪਨ ਲਾਇਸੈਂਸ ਨੇ ਉਹ ਡਿਸਟ੍ਰਿਕਟਸ ਦੇ ਵਿੱਚ DC ਜਾਰੀ ਕਰਦੇ ਆ, ਡਿਪਟੀ ਕਮਿਸ਼ਨਰ ਸਾਹਿਬਾਨ ਜਾਰੀ ਕਰਦੇ ਆ, ਪੁਲਿਸ ਕਮਿਸ਼ਨਰ ਦੇ ਵਿੱਚ ਕਮਿਸ਼ਨਰ ਪੁਲਿਸ ਜਾਰੀ ਕਰਦੇ ਆ, ਸੋ ਉਹਦੇ ਵਿੱਚ ਅਦਰਵਾਈਜ਼ ਵੀ ਲਾਅ ਦੇ ਵਿੱਚ ਪ੍ਰੋਵੀਜ਼ਨ ਹੈਗੀ ਆ ਕਿ ਜਦੋਂ ਆਪਾਂ ਕਿਸੇ ਨੂੰ ਲਾਇਸੈਂਸ ਦੇਣਾ ਹੈ ਦੇਅਰ ਸ਼ੁੱਡ ਬੀ ਗੁੱਡ ਰੀਜ਼ਨ ਫੋਰ ਗਿਵਿੰਗ ਅ ਲਾਇਸੈਂਸ, ਵੀ ਕੋਈ ਨਾ ਕੋਈ ਕਾਰਨ ਹੋਣਾ ਚਾਹੀਦਾ ਹੈ ਜਿਹਨੂੰ ਆਪਾਂ ਪੰਜਾਬੀ 'ਚ ਕਹੀਏ ਕੋਈ ਰੀਜ਼ਨ ਹੋਣਾ ਚਾਹੀਦਾ ਉਹਦਾ, ਪੰਜਾਬੀ 'ਚ ਜੇ ਆਪਾਂ ਉਹਨੂੰ ਕਹੀਏ ਕਿ ਉਹ ਤੱਥਾਂ ਦੇ ਆਧਾਰਿਤ ਕਿਸੇ ਕਾਰਨ 'ਤੇ ਦਿੱਤਾ ਜਾਣਾ ਚਾਹੀਦਾ ਵਾ, ਸੋ ਉਹ ਜਿਹੜਾ ਆਪਾਂ ਗੁੱਡ ਰੀਜ਼ਨ ਦੀ ਗੱਲ ਕਰਦੇ ਹਾਂ ਉਹਨੂੰ ਪ੍ਰੋਪਰਲੀ ਅਸੈਸ ਕਰਕੇ ਦਿੱਤਾ ਜਾਵੇ, ਰੂਟੀਨ ਦੇ ਵਿੱਚ ਕੋਈ ਲਾਇਸੈਂਸ ਇਸ਼ੂ ਨਾ ਹੋਵੇ। ਦੇਖੋ ਜਿਹੜਾ ਜਿਹੜਾ ਸਸਪੈਂਸ਼ਨ ਜਾਂ ਰੈਵੋਕੇਸ਼ਨ ਦਾ ਪ੍ਰੋਸੀਜਰ ਇੱਕ ਅਲੱਗ ਪ੍ਰੋਸੀਜਰ ਆ, ਉਹਦੇ ਵਿੱਚ ਕਈ ਤਰ੍ਹਾਂ ਦੀਆਂ ਕੰਡੀਸ਼ਨਸ ਨੇ, ਉਹਦੇ ਵਿੱਚ ਮੈਂ ਤੁਹਾਨੂੰ ਇੱਕ ਮਸਲਨ ਤੌਰ 'ਤੇ ਮਤਲਬ ਐਗਜ਼ਾਮਪਲ ਤੌਰ 'ਤੇ ਦੱਸ ਦਿੰਦਾ, ਜਿੱਦਾਂ ਕਿਸੇ ਨੂੰ ਕਿਸੇ ਕੇਸ ਦੇ ਵਿੱਚ ਕਨਵਿਕਸ਼ਨ ਹੋਈ ਹੋਵੇ ਜਿਹਦੇ ਵਿੱਚ ਵਾਇਲੈਂਸ ਇਨਵੋਲਵ ਹੋਵੇ ਜਾਂ ਕੋਈ ਮੋਰਲ ਐਪਟੀਟਿਊਡ ਇਨਵੋਲਵ ਹੋਵੇ ਜਾਂ ਕਿਸੇ ਤੋਂ ਬੌਂਡ ਭਰਾਇਆ ਗਿਆ ਹੋਵੇ ਮੇਨਟੇਨੈਂਸ ਆਫ ਪੀਸ ਦਾ, ਜਿਹਨੂੰ ਆਪਾਂ 57 ਦੀ ਗੱਲ ਕਰਦੇ, ਜਿੱਦਾਂ ਆਪਾਂ ਨੋਰਮਲ ਲੇਮੈਨ 57 ਦੀ ਗੱਲ ਕਰਦੇ ਕਿ 157 ਦੇ ਵਿੱਚ ਜੇ ਕਿਸੇ ਤੋਂ ਬੌਂਡ ਭਰਾਇਆ ਗਿਆ ਹੋਵੇ, ਇਸ ਤੋਂ ਇਲਾਵਾ ਹੋਰ ਵੀ ਕਈ ਰੀਜ਼ਨ ਹੁੰਦੇ ਆ, ਕੋਈ ਅਨਫਿੱਟ ਹੋਵੇ ਕਿਸੇ, ਕੋਈ ਅਨਸਾਊਂਡ ਮਾਇੰਡ ਦਾ ਹੋਵੇ,
ਸੋ ਜਿਹੜੇ ਜਿਹੜੇ ਜਿੱਦਾਂ ਆਪਾਂ ਐਨਾਲਾਈਜ਼ ਕਰਦੇ ਹਾਂ ਹੁਣ ਕਿ 3 ਮਹੀਨਿਆਂ ਦਾ ਅਸੈਸ ਕੀਤਾ ਜਾਵੇ, ਉਹਦੇ 'ਚ ਇਹ ਚੈੱਕ ਕੀਤਾ ਜਾਵੇ ਕਿ ਕਿਹੜੇ ਬੰਦੇ ਆ ਹੂ ਆਰ ਅਨਫਿਟ ਟੂ ਰਿਟੇਨ ਐਨ ਆਮ ਲਾਇਸੈਂਸ, ਉਹਨਾਂ ਨੂੰ ਐਗਜ਼ਾਮਿਨ ਕਰਕੇ ਉਹਨਾਂ ਦੇ ਲਾਇਸੈਂਸ ਜਿਹੜੇ ਨੇ ਉਹ ਸਸਪੈਂਡ ਜਾਂ ਰਿਵੋਕ ਕੀਤੇ ਜਾਣ। ਫਰੈਸ਼ ਲਾਇਸੈਂਸ ਜਿਹੜੇ ਇਸ਼ੂ ਕਰਨੇ ਆਪਾਂ, ਉਹਦੇ ਵਿੱਚ ਕੋਈ ਬਹੁਤ ਮਹੱਤਵਪੂਰਨ ਕਾਰਨ ਹੋਵੇ, ਉਹਦਾ ਰੂਟੀਨ ਦੇ ਵਿੱਚ ਜਾਰੀ ਨਾ ਹੋਣ ਲਾਇਸੈਂਸ। ਸੋ ਇਹ ਇੰਸਟਰਕਸ਼ਨ ਇਸ ਲਈ ਆ, ਜਿੱਦਾਂ ਹੁਣ ਕਈ ਜ਼ਿਲ੍ਹਿਆਂ ਦੇ ਵਿੱਚ ਕਈ ਵਾਰੀ ਪਾਵਰਸ ਡੈਲੀਗੇਟਡ ਹੁੰਦੀਆਂ, ਕੋਈ ਡਿਪਟੀ ਕਮਿਸ਼ਨਰ ਸਾਹਿਬਾਨ ਵੱਲੋਂ ADC ਨੂੰ ਡੈਲੀਗੇਟਡ ਆ, ਕੋਈ ਕਮਿਸ਼ਨਰ ਸਾਹਿਬਾਨ ਵੱਲੋਂ DCPs ਨੂੰ ਡੈਲੀਗੇਟਡ ਆ। ਇਹ ਹਦਾਇਤਾਂ ਦਾ ਇਹ ਹੈ ਕਿ ਉਹ ਆਪਣੇ ਲੈਵਲ 'ਤੇ ਡਿਪਟੀ ਕਮਿਸ਼ਨਰ, ਕਮਿਸ਼ਨਰ ਪੁਲਿਸ ਆਪ ਅਸੈਸ ਕਰਨ ਇੱਕ ਵਾਰੀ, ਫਿਰ ਹੀ ਵੈਪਨ ਲਾਇਸੈਂਸ ਜਿਹੜੇ ਨੇ ਉਹ ਲਾਗੂ ਕੀਤੇ ਜਾਂਦੇ। अगर वो शौक करते हैं, पिछले कुछ दिनों में हमने देखा है कि पंजाब में ज़्यादातर इंस्टा रील्स बना रहे हैं, फेसबुक पर फोटोग्राफ डाल रहे हैं अपना एक रुआब जमाने के लिए, तो क्या उनके ऊपर क्या एक्शन लेने की तैयारी? नहीं, उदा भी ये बच्चे का पार्टी है जी, मिसयूज इन एनी फॉर्म, किसी भी तरीके दे नाल जिहड़ा कोई मिसयूज करेगा उहदे उत्ते हदायतां लागू नहीं होणियां। सो आम लाइसेंस जिहड़ा किसी नूं दित्ता जांदा उह प्रोटैक्शन वास्ते दित्ता जांदा, उहदा जिहड़ा मंतव इह हुंदा है कि उह उहदी अपनी सैल्फ प्रोटैक्शन वास्ते लैंदा, ਬਟ ਉਹਦਾ ਮਿਸਯੂਜ਼ ਨਹੀਂ ਕਰ ਸਕਦਾ। ਸੋ ਉਹਦੇ ਉਹ ਚੈੱਕ ਕਰਾਂਗੇ, ਉਹੀ ਮੈਂ ਕਹਿ ਰਿਹਾ ਤਦ ਜਦੋਂ ਹਦਾਇਤਾਂ ਜਿਹੜੀਆਂ 144 ਦੀਆਂ ਹੋਣਗੀਆਂ ਨਾ ਜੀ, ਇੰਸਟਰਕਸ਼ਨਸ ਇਸ਼ੂ ਹੋਣਗੀਆਂ, ਉਹ ਹਦਾਇਤਾਂ ਦੀ ਜੇ ਕੋਈ ਵਾਇਲੇਸ਼ਨ ਕਰੇਗਾ ਤਾਂ ਉਹਦੇ ਖਿਲਾਫ 188 ਦੀ ਕਾਰਵਾਈ ਬੰਦੀ ਬਣ ਸਕਦੀ ਹੈ। ਨਹੀਂ ਭਾਈ ਸਾਹਿਬ, ਇਹਦੇ 'ਚ ਕੋਈ ਕਮੀ ਨਹੀਂ ਹੁੰਦੀ, ਇਹ ਤਾਂ ਇੱਕ ਜਿਹੜਾ ਕੋਆਪਰੇਸ਼ਨ ਕੋਆਰਡੀਨੇਸ਼ਨ ਹੁੰਦਾ ਵਾ। ਬਹੁਤ ਸਾਰੇ ਇਹੋ ਜਿਹੇ ਓਪਰੇਸ਼ਨਸ ਆ ਜਿਹੜੇ ਇੰਟਰ ਸਟੇਟ ਚੱਲਦੇ ਰਹਿੰਦੇ ਆ, ਦਿੱਲੀ ਪੁਲਿਸ ਵੀ ਕਰਦੀ ਆ, ਪੰਜਾਬ ਪੁਲਿਸ ਵੀ ਕਰਦੀ ਆ। ਹੁਣ ਆਪਾਂ ਜਿੱਦਾਂ ਡਰੱਗਸ ਦਾ ਇੱਥੋਂ ਫੜ ਕੇ ਲਿਆਉਂਦੇ ਜਾਂ ਫੜਵਾਏ ਗੁਜਰਾਤ ਦੇ ਵਿੱਚ ਜਾਂ ਮਹਾਰਾਸ਼ਟਰ 'ਚ, ਉਹ ਕੋਈ ਕਿਸੇ ਪਰਟੀਕੁਲਰ ਪੁਲਿਸ ਦੀ ਕੋਈ ਕਮੀ ਨਹੀਂ ਹੁੰਦੀ, ਇਹ ਔਨਗੋਇੰਗ ਪ੍ਰੋਸੈਸ ਆ। ਨਹੀਂ, ਉਹ ਉਹਨਾਂ ਦੀ ਦੇਖੋ, ਇਹ ਮੈਂ ਸਪੈਸੀਫਿਕ ਗੱਲ ਨਹੀਂ ਦੱਸ ਸਕਦਾ ਹੁਣ, ਕਿਉਂਕਿ ਇਹਦੇ 'ਚ ਇਹ ਚੀਜ਼ਾਂ ਹਰ ਚੀਜ਼ ਸ਼ੇਅਰ ਨਹੀਂ ਕੀਤੀ ਜਾ ਸਕਦੀ। ਬਟ ਕੋਈ ਕਿਸੇ ਨੂੰ ਜਦੋਂ ਕਿਤੇ ਨੂੰ ਫੜਦਾ ਇੱਕ ਜਗ੍ਹਾ ਤੋਂ, ਇਹ ਨਹੀਂ ਹੁੰਦਾ ਕਿ ਕਿਸੇ ਦਾ ਲੈਪਸ ਆ ਉਹਦੇ ਵਿੱਚ, ਇਹ ਹਮੇਸ਼ਾ ਜੁਆਇੰਟ ਐਫਰਟਸ ਹੁੰਦੇ ਆ। ਬਹੁਤ ਸਾਰੇ ਲੋਕ ਆ ਜਿਹੜੇ ਆਪਾਂ ਵੀ ਫੜ ਕੇ ਦੂਸਰੀਆਂ ਜਿਹੜੀਆਂ ਸਟੇਟ ਪੁਲਿਸ ਆ ਉਹਨਾਂ ਦੇ ਹਵਾਲੇ ਕਰਦੇ ਹਾਂ, ਕਈ ਵਾਰੀ ਆਪਣੀ ਪੁਲਿਸ ਵੀ ਦੂਜੀਆਂ ਸਟੇਟਸ ਦੇ ਵਿੱਚ ਜਾ ਕੇ ਕੋਈ ਸਪੈਸ਼ਲ ਓਪਰੇਸ਼ਨਸ ਕਰਦੀ ਆ, ਬਟ ਉਹ ਕਿਸ ਲੈਵਲ 'ਤੇ ਕਿਸ ਤਰੀਕੇ ਨਾਲ ਸ਼ੇਅਰ ਕੀਤੀ ਜਾਂਦੀ ਹਰ ਚੀਜ਼ ਆਪਾਂ ਡਿਸਕਲੋਜ਼ ਨਹੀਂ ਕਰ ਸਕਦੇ। ਉਹ ਕਰ ਰਹੇ ਹਾਂ ਜੀ, ਉਹਦੇ ਵਿੱਚ ਦੋ ਜਿਹੜੇ ਨੇ ਉਹ ਜੁਵੇਨਾਈਲਸ ਨੇ, ਔਰ ਇੱਕ ਜਿਹੜਾ ਉਹ ਮੇਜਰ ਆ ਸ਼ੂਟਰ, ਉਹਦੇ ਵਿੱਚ ਆਲਰੇਡੀ ਜਿਹੜੀ ਆ ਫਰੀਦਕੋਟ ਪੁਲਿਸ ਨੇ ਉਹ ਅਪਲਾਈ ਕੀਤਾ ਐਜ਼ ਪਰ ਪ੍ਰੋਸੀਜਰ, ਔਰ ਫਰਦਰ ਥੋੜ੍ਹਾ ਏਜ ਵੈਰੀਫਿਕੇਸ਼ਨਸ ਦਾ ਇਸ਼ੂ ਚੱਲ ਰਿਹਾ ਉਹਨਾਂ ਦਾ, ਜਿਹੜੇ ਦੋ ਜਿਹੜੇ ਜੁਵੇਨਾਈਲਸ ਨੇ, ਉਹ ਜਦੋਂ ਸੋਰਟ ਆਊਟ ਹੋਏਗਾ ਨਾਲ ਦੀ ਨਾਲ ਲਿਆਂਦਾ ਜਾਏਗਾ, ਔਰ ਲਿਆ ਕੇ ਫਿਰ ਫਰਦਰ ਇਨਵੈਸਟੀਗੇਸ਼ਨ ਹੋਏਗੀ। ਸਰ, ਇੱਕ ਸਿੱਧੂ ਮੂਸੇਵਾਲਾ ਦਾ ਕਤਲਕਾਂਡ ਵੀ ਦਰਮਨ ਦਾ ਨਾਮ ਸਾਹਮਣੇ ਆ ਰਿਹਾ, ਕਿਉਂਕਿ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਕਾਫੀ ਲੰਬੇ ਸਮੇਂ ਤੋਂ ਭਾਲ ਸੀ। ਨਹੀਂ, ਦਰਪਨ ਦਾ ਨਾਮ ਪਹਿਲੀ ਵਾਰੀ ਨਹੀਂ ਆਇਆ ਜੀ, ਉਹ ਪਿਛਲੇ ਪਹਿਲੇ ਅੰਮ੍ਰਿਤਸਰ ਰੂਰਲ ਦੇ ਵਿੱਚ ਇੱਕ ਵਾਰੀ 44 ਵੈਪਨਸ ਫੜੇ ਗਏ ਸੀ 2021 ਦੇ ਵਿੱਚ, ਉਹਦੇ 'ਚ ਵੀ ਉਹਦਾ ਨਾਮ ਆਇਆ ਸੀ। ਸੋ ਐਜ਼ ਏ ਵੈਪਨ ਸਪਲਾਇਰ ਉਹਦਾ ਨਾਮ ਅੱਗੇ ਵੀ ਆ ਚੁੱਕਿਆ ਵਾ। ਸੋ ਇਸ ਕੇਸ ਦੇ ਵਿੱਚ ਵੀ ਜਿਹੜੀ ਪੁੱਛਗਿੱਛ ਦੇ ਵਿੱਚ ਹੈ ਕਿ ਉਹਦਾ ਕੁਛ ਨਾ ਕੁਛ ਰੋਲ ਵੈਪਨ ਸਪਲਾਈ ਦੇ ਵਿੱਚ ਹੈਗਾ ਹੈ, ਸੋ ਫਸਟ ਟਾਈਮ ਨਹੀਂ ਆਇਆ ਪਹਿਲਾਂ ਵੀ। ਨਹੀਂ, ਸਾਰੇ ਬਹੁਤ ਸਾਰੇ ਨਹੀਂ, ਦੇਖੋ ਇਕੱਲੇ ਬੰਦੇ ਬਾਰੇ ਨਾ ਜਦੋਂ ਕੋਈ ਇਸ਼ੂ ਆਉਂਦਾ ਉਦੋਂ ਹੀ ਆਪਾਂ ਉਹਦੇ ਬਾਰੇ ਦੱਸ ਸਕਦੇ ਹਾਂ। ਹੁਣ ਜਿੱਦਾਂ ਦਰਪਣ ਦੀ ਤੁਸੀਂ ਗੱਲ ਕੀਤੀ, ਤਾਂ ਇਹ ਕੋਈ ਨਵਾਂ ਨਹੀਂ ਹੈ, ਪਹਿਲਾਂ ਵੀ ਇਹਦਾ ਨਾਮ ਆਇਆ ਸੀਗਾ, ਪਰ ਇਹ ਕਿਉਂਕਿ ਪੁਲਿਸ ਦੀ ਰਡਾਰ ਤੋਂ ਬਾਹਰ ਆਏ ਕਿਸੇ ਹੋਰ ਕੰਟਰੀ ਦੇ ਵਿੱਚ ਬੈਠਾ ਹੋਇਆ ਹੈ। ਬਟ ਅਦਰਵਾਈਜ਼ ਉਸ ਕੇਸ 'ਚ ਵੀ ਨੋਮੀਨੇਟਡ ਹੈ, ਇੱਕ ਮਜੀਠਾ ਕੱਥੂ ਨੰਗਲ ਦੇ ਵਿੱਚ ਇੱਕ ਵਾਰੀ ਭਾਰੀ ਮਾਤਰਾ ਦੇ ਵਿੱਚ ਵੈਪਨ ਫੜੇ ਗਏ ਸੀ, ਉਹਦੇ ਵਿੱਚ ਵੀ ਇਹਦਾ ਨਾਮ ਸੀਗਾ, ਉਹਦੇ 'ਚ ਵੀ ਆਲਰੇਡੀ ਨੋਮੀਨੇਟਡ ਹੈਗਾ। ਅੱਜ ਤੁਸੀਂ ਪੜ੍ਹਿਆ ਹੋਣਾ ਹੈ ਜਿਹੜੇ DGP BSF ਆ, ਉਹਨਾਂ ਨੇ ਵੀ ਬੜੀ ਡਿਟੇਲ 'ਚ ਗੱਲ ਕੀਤੀ ਉਹਦੇ ਬਾਰੇ 'ਚ। ਉਹਦੇ 'ਚ ਜਿਹੜਾ ਪੰਜਾਬ ਪੁਲਿਸ ਨੇ ਵੀ ਪਿੱਛੇ ਆਪਾਂ ਇੱਕ ਟੀਮ ਬਣਾ ਕੇ ਅਲੱਗ ਅਲੱਗ ਜਗ੍ਹਾ 'ਤੇ ਭੇਜੀ ਸੀਗੀ, ਉਹਦੇ 'ਤੇ ਜਿਹੜਾ ਮੇਨ ਹੁਣ ਫੋਕਸ ਆ ਦੋ ਚੀਜ਼ਾਂ 'ਤੇ, ਇੱਕ ਤਾਂ ਫੋਰੈਂਸਿਕ ਅਨੈਲਿਸਿਸ 'ਤੇ, ਕਿਉਂਕਿ ਡਰੋਨ ਜਦੋਂ ਆਪਾਂ ਕੋਈ ਫੜਦੇ ਹਾਂ ਉਹਦੇ ਵਿੱਚ ਜਿਸ ਤਰ੍ਹਾਂ ਕੰਪਿਊਟਰ ਦੇ ਵਿੱਚ ਚਿੱਪ ਲੱਗੀ ਹੁੰਦੀ ਨਾ, ਉਹਦੇ ਵਿੱਚੋਂ ਵੀ ਡਾਟਾ ਮਿਲ ਜਾਂਦਾ ਕਿ ਉਹਨੇ ਕਿਹੜਾ ਰੂਟ ਤੈਅ ਕੀਤਾ, ਕਿਸ ਲੈਟੀਟਿਊਡ ਲੌਂਗੀਟਿਊਡ 'ਤੇ ਉਹਨੇ ਡਿੱਗਣਾ ਸੀਗਾ, ਕਈ ਵਾਰੀ ਕੋਈ ਹੋਰ ਵੀ ਇੰਪੋਰਟੈਂਟ ਇਨਫੋਰਮੇਸ਼ਨ ਉਹਦੇ ਵਿੱਚ ਮਿਲਦੀ ਹੈ। ਸੋ ਇੱਕ ਤਾਂ ਫੋਰੈਂਸਿਕਸ 'ਤੇ ਜ਼ੋਰ ਦਿੱਤਾ ਜਾ ਰਿਹਾ ਵਾ, ਦੂਸਰਾ ਜਿਹੜਾ ਡਰੋਨ ਟੈਕਨੋਲੋਜੀ ਜਿਹੜੀ ਆ, ਮਤਲਬ ਡਰੋਨ ਨੂੰ ਕਾਊਂਟਰ ਕਰਨ ਵਾਸਤੇ ਉਹ ਆਲਰੇਡੀ ਜਿਹੜਾ ਏਜੰਡਾ ਤਿਆਰ ਕੀਤਾ ਜਾ ਰਿਹਾ, ਉਹਦੇ ਉੱਤੇ ਪੰਜਾਬ ਪੁਲਿਸ ਦੀ ਇੱਕ ਟੀਮ ਬਣੀ ਹੋਈ ਆ ਜਿਹੜੇ ਸਪੈਸੀਫਿਕਲੀ ਇਸ ਚੀਜ਼ ਦੇ ਉੱਤੇ ਵਰਕ ਕਰ ਰਹੇ ਆ। ਦੋ ਚੀਜ਼ਾਂ ਇਹਦੇ 'ਚ ਜਿੱਦਾਂ ਮੈਂ ਦੱਸਿਆ, ਇੱਕ ਤਾਂ ਡਰੋਨ ਨੂੰ ਰੋਕਣ ਵਾਸਤੇ ਕੀ ਕੀਤਾ ਜਾ ਸਕਦਾ,
कि कोई यह जी टेक्नोलॉजी इजाद की जाए जिदे नाल ड्रोन की एक्टिविटी जी कंटेल की जाए। दूजा हैगा जो ड्रोन आ जाता है तो ड्रोन आप कैप्चर करने बाद प्रॉपर फोरेंसिक एनालिसिस हो गए वह। सो ये दोनों पहलुओं के उत्ते काम किया जा रहा। साड़ी टीम बनी हुई है जिहड़ी कि स्पैशली उन्होंने वख-वख एजेंसियां दे नाल वख-वख जिहड़ियां जगह दे उत्ते विजिट भी किया और वो एक संपूर्ण जिहड़ी आ होलिस्टिक रिपोर्ट बना के दे रही है। वो ऑलरेडी जिहड़ी आ साड़ी स्टेट गवर्नमेंट आ वो सेंटर दे नाल भी टेकअप कर रही है इस चीज़ नूं। देखो ये क्या नहीं जा सकता बट ओवरऑल एक जो साढ़े ए डी जी पी सिक्योरिटी ने उन्होंने पूरा एक बार सिक्योरिटी रिव्यू भी किया। मैं ये नहीं कह सकता कौन टारगेट तो हो सकते हैं क्योंकि दसना उचित नहीं होगा बट जिन्हें जिन्हें भी पॉसिबिलिटी हैगी है सारे का ही सिक्योरिटी रिव्यू किया जा रहा। दोवें चीज़ा की जा रही सिक्योरिटी रिव्यू भी किया जा रहा और जोड़े बंदे उन्होंने नाल सिक्योरिटी करते हैं उन्हों की ट्रेनिंग और उन्होंने प्रॉपर ब्रीफिंग कि उन्होंने पार्ट पर भी कोई लैप्स ना हो दोनों चीज़ों के उत्ते ध्यान दिता जा रहा है। नहीं वो देखो लोन वोल्फ अटैक जो बारे तो कोई कॉन्सपिरेसी नहीं होंगी जी वो तो अचानक हो सकता है बट तदे मैं कह रहा कि जोड़े जोड़े टारगेट्स जिन्हों की पॉसिबिलिटी हैगी है उन्हों की सिक्योरिटी से सब तो वह जोर दिता जा रहा और फरदर उन्होंने नाल जो सिक्योरिटी करते हैं उन्होंने ट्रेनिंग के उत्ते और उन्होंने अटेंटिव रहने वास्ते उन्होंने प्रॉपर ब्रीफिंग के उत्ते ਉਹਦੇ ਉੱਤੇ ਵੀ ਜ਼ੋਰ ਦਿੱਤਾ ਜਾ ਰਿਹਾ ਹੈ। ਸਰ ਕਈ ਸ਼ਹਿਰਾਂ ਦਾ ਨਾਮ ਤਾਂ ਕਈ ਜਗ੍ਹਾ ਤੋਂ ਬਹੁਤ ਅੱਗੇ ਹੈ, ਖਾਸ ਤੌਰ 'ਤੇ ਜੇਕਰ ਅੰਮ੍ਰਿਤਸਰ ਦੀ ਗੱਲ ਕੀਤੀ ਤੁਸੀਂ ਕਮਿਸ਼ਨਰ ਲੈ ਕੇ ਆਏ ਉੱਥੇ ਵੀ ਲੋਅ ਐਂਡ ਆਰਡਰ ਦੀ ਸਥਿਤੀ ਖਰਾਬ ਹੈ। ਕੀ ਇਹਨਾਂ ਸ਼ਹਿਰਾਂ ਦੇ ਵਿੱਚ ਕੁਝ ਖਾਸ ਪੁਲਿਸ ਕਰਨ ਜਾ ਰਹੀ ਹੈ ਇਸ ਤਰੀਕੇ ਦੇ ਨਾਲ ਇਹ ਕ੍ਰਾਈਮ ਘਟੇ? ਦੇਖੋ ਦੋ ਤਿੰਨ ਚੀਜ਼ਾਂ ਆ ਗਈਆਂ ਨਾ ਜੀ ਕ੍ਰਾਈਮ ਦੇ ਵਿੱਚ। ਇੱਕ ਤਾਂ ਆ ਗਿਆ ਨੋਰਮਲ ਕ੍ਰਾਈਮ ਜਿਵੇਂ ਆਪਾਂ ਕਹਿੰਦੇ ਕਿ ਜਿਹੜਾ ਰੂਟੀਨ 'ਚ ਜਿਹੜਾ ਕੋਈ ਥੈਫਟ ਹੋ ਗਈ ਸਨੈਚਿੰਗ ਹੋ ਗਈ। ਇੱਕ ਹੈਗਾ ਜਿਹੜਾ ਸਪੈਸੀਫਿਕ ਜਿਸ ਤਰ੍ਹਾਂ ਦੇ ਦੋ ਇੰਸੀਡੈਂਟਸ ਹੋਏ ਆ। सो दोनों पहलुओं के उत्ते तवज्जो दी जा रही है दोनों चीज़ों को अलग अलग तरीके का। देखो दोनों अल्टीमेटली तो रोकने का तरीका तो सेम ही है बट जो जो आप टारगेट किलिंग की गल करते हैं वो उत्ते थोड़ा होर स्पैसीफिक होने की जरूरत है। सो उसके वास्ते सारे ही कमिश्नरेट्स के सारे जिलों के जिदा मैं दसिया ए डी जी पी सिक्योरिटी जोड़े ने वो स्पैसीफिकली इस पर काम कर रहे हैं क्योंकि ऑनगोइंग स्ट्रगल होंगी है। जिहड़ा बंदा क्रिमिनल उन्हें हमेशा कोशिश करनी है कुछ किया जाए और पुलिस का काम है कि उन्होंने प्रिवेंट करना और जे रब ना करे हो तो डिटेक्ट करना। सो सारे पहलुओं के उत्ते काम किया जा रहा। देखो ये जिस तरह मैं देता सारे की सिक्योरिटी रिव्यू की है। दूसरा पहलू हैगा कि जिस तरह हम देखो ये जो फरीदकोट भी इंसीडेंट होया है वो भी अपना बंदा भी इंजर्ड होया है जी एक पुलिस ऑफिशियल इंजर्ड होया एक। सो वो उन्होंने होर ज़्यादा सतर्क बनाने वास्ते भी किस तरीके ट्रेन भी किया जाए। फिर प्रिवेंशन के तरीके कई होंगे सिर्फ ये नहीं कि सिक्योरिटी ला दी टाइमिंग होर कई चीज़ा होंगे। सो सारे पहलू जोड़े देखे जा रहे हैं ता जो देखो जिनी जिन्ना इंपॉर्टेंट सिक्योरिटी करने वाले की ड्यूटी है उन्नी ही थ्रैटनड बंदे की भी नाल हैगी। सो दोनों ब्रीफ किया जा रहा थ्रैटनड में भी ब्रीफ किया जा रहा सिक्योरिटी करने वाले भी ब्रीफ किया जा रहा और फरदर इस तरह का इंसीडेंट प्रिवेंट करने वास्ते जो जो कदम चुके जाने चाहिए है वो भी चुके जा रहे हैं कदम सारे के सारे। मिल गए जी शायद उन्होंने अज का मतलब अज का टाइम उन्होंने मंगया से उन्होंने को। सो अज डी जी पी साहब न मिलने बाकी फरदर जो उन्होंने कोई भी जो उन्होंने डिमांड्स कंप्लेंट्स जो रिप्रजेंटेन होएगी पूरे गौर में बचा जाऊगा उस चीज़। देखो वो बारे ना देखो मैं उस इन्वेस्टिगेशन बारे नहीं कुछ कह सकता वो जी टीम एक बनी है स्पैशल इन्वेस्टिगेशन टीम वो बारे उही जानकारी दे सकते हैं थोड़ा बट उन्होंने अज मिलन का टाइम मंगया है अज वो डी जी पी साहब मिलने जो भी उन्होंने ग्रीवेंसिज रिप्रजेंटेन हो जो एज पर लॉ एंड एज पर फैक्ट्स एग्जामिन किया जाएगा उस चीज़। ठीक है जी थैंक यू यार। अब हो गया हिंदी में क्या करना है इतने बैठे बैठे कर लो।